कंप्यूटर नेटवर्क दे जो कंप्यूटर कंप्यूटर बहुत अलग अलग कंप्यूटर जो कुछ भी सेंड करना हों सपोज करो कि जो आप कोई भी अपना कंप्यूटर प्रिंटर अटैच आ हम प्रिंटर अटैच करने के लिए कोई ना कोई सिस्टम तो यूज किया गया है फिर वो ब्लूटूथ यूज किया गया या फिर यूएसबी यूज की पी कोई ना कोई सिस्टम जो यूज किया गया उन्होंने दोनों को कनैक्ट करने के लिए मीनस जो एक दूसरे को कनैक्ट करने के लिए यूज किया गया जो पिछला मैथड यूज किया गया दैट इज कॉल्ड द लाइन कन्फिग्रेशन लाइन कन्फिग्रेशन मीनस इट डिफाइन द वे इन विच टू और मोर डिवाइसेस आर कनेक्टेड टू लिंक और कम्युनिकेशन लाइन्स मतलब जिसे विच दो या दो तो ज्यादा डिवाइसेस नु जड़ा है आपा कनेक्टेड हुंदिया आ लिंक दे नाल ही आपा कनेक्ट कर सकते ता ही वो एक दूसरे दे नाल कम्युनिकेट कर सकते आ दैट इज कॉल्ड कम्युनिकेशन लाइन लिंक कह सकते हो या फिर कम्युनिकेशन लाइन हुण जिहड़ी इह लिंक हुंदी आ इह ज्यादा अपने को वायर्ड हो सकती है मीन्स की वायर मतलब कर सकते हैं या फिर अपने को ये वायरलेस हो सकती है सो जरूरी नहीं होंगे कि अपनी लिंक जी वायर भी हो मतलब कि अगर प्रिंटर को आप अटैच करना है अपने कंप्यूटर के नाल तो जरूरी नहीं है कि वह वायर के नाल ही अटैच होगी यूएसबी के नाल ही अटैच होगी वह वायरलैस भी कनैक्टेड हो अपने को प्रिंटर जेडे कि वायरलैस कनैक्टेड हो जाते हैं सो यह जी मतलब कि लिंक अपना वायर भी हो सकता और वायरलैस ये होंगी अपनी लाइन कन्फिग्रेशन जिद दो डिवाइस ज्यादा जीडिया की कनैक्टड होंगे यूजिंग किसी न किसी लिंक के द्वारा सो लिंक ये जो लाइन कन्फिग्रेशन मैथड ये होंगे टाइप्स ऑफ लाइन कन्फिग्रेशन केड़ी हो सकते हैं कि पॉइंट टू पॉइंट सेकंड इज मल्टी पॉइंट ये अपने को दो इन्हें टाइप्स होती हैं इन्हें आप वन बाय वन देख लेते हैं कि इन्हें दोनों का की काम होता है सो सब तो पहला आप देखते हैं पॉइंट टू पॉइंट कन्फिग्रेशन नेटवर्क इट यूजेस डेडिकेटेड लिंक बिटवीन टू डिवाइसेस मीनस की दो डिवाइसेस के बीच जिहड़ा लिंक क्रिएट किया जाता है दैट इज कॉल्ड अ पॉइंट टू पॉइंट कन्फिग्रेशन नेटवर्क फॉर एग्जाम्पल देखो अपने को पीसी ए या पीसी बी या हुण जिहड़ा इन्हां दोनों नूं कनैक्ट कर रहा है दैट इज द लिंक की है पॉइंट टू पॉइंट कन्फिग्रेशन नेटवर्क मतलब कि जो दो ही डिवाइसेस के बीच जिहड़ा लिंक क्रिएट किया जाता मतलब कि डायरेक्ट कनैक्ट किया जाता That is called a point-to-point configuration network. यदि अगर another example ले जिस तरह अपने को mainframe computer होता है, जिधे विच अपना सारा data होता है पिया, सोनू जिधा या अलग-अलग PC जिधे use कर सकते हैं। But इतने आप सिर्फ one to one दी गल ही कर रहे हैं, मतलब दो devices दी गल कर रहे हैं। So इतने mainframe computer और workstation, मतलब कि जिधा computer अपना connect होगा अपने mainframe computer दिनार, so ये इधर direct connect होगा, that is called a point-to-point configuration network. अगर मैं एग्जाम्पल के तौर पर कहा तो जिस तरह की अपना की है कंप्यूटर उन्होंने आप अटैच करना है अपने लोकल प्रिंटर के नाल सो लोकल प्रिंटर के नाल अटैच करने के लिए आप यूज करा यूएसबी केबल सो यूएसबी केबल के नाल जो दोनों आप अटैच कर सकते हैं सो वो की हो जाएगा पॉइंट टू वन मतलब कि दो डिवाइसिज मतलब कि दो मशीन जगह आपस में कनैक्टड हो गई एक यूएसबी केबल के नाल सो दैट इज कॉल्ड द पॉइंट टू पॉइंट कन्फिग्रेशन नैटवर्क हूँ इधर सेकंड पॉइंट है द इंटायर कैपेसिटी ऑफ द लिंक इज यूज्ड फॉर द ट्रांसमिशन बिटवीन टू डिवाइसेस मींस इंटायर कैपेसिटी मींस जिस तरह की थोड़ा मोबाइल फोन के लिए की है एक बेस स्टेशन जिहड़ा है यूज किया जाता है दैट इज एंटीना एंटीना आप यूज करते हैं हुण हर मोबाइल फोन के मतलब सिम के एक एंटायर कपैसिटी होंगी है कि हाँ इन्हों जे हर सिम जी पैक प्रोवाइड करते हो पैक जो सबसक्राइब करते हो कि मंथली करते हो या फिर 15 डेज वाला करते हो तो वो जोड़ा पैक जो लेंगे हो तो वो की है थानू दिता जाता है कि 1 GB पर डे या फिर हाफ जी बी पर डे जो
ਨੂੰ ਮਿਲਦਾ ਆ ਸੋ ਉਹਦੇ ਅਕੋਰਡਿੰਗ ਜਿਹੜਾ ਆ ਉਹ ਇੰਟਾਇਰ ਕੈਪੈਸਿਟੀ ਜਿਹੜੀ ਆ ਤੁਸੀਂ ਉਹ ਯੂਜ਼ ਕਰ ਸਕਦੇ ਆ ਆਪਣੇ ਟ੍ਰਾਂਸਮਿਸ਼ਨ ਮੀਡੀਆ ਹੁਣ ਇਦਾਂ ਤਾਂ ਨਹੀਂ ਹੈਗਾ ਕਿ ਅਗਰ ਤੁਸੀਂ Jio ਦੀ SIM ਦੇ ਵਿੱਚ ਉਹ ਡੇਟਾ ਯੂਜ਼ ਕਰਨ ਦੇ ਲਈ ਪੈਕ ਲਿਆ ਹੋਇਆ ਆ ਤਾਂ ਉਹ Airtel ਵਾਲਾ ਜਿਹੜਾ ਆ ਉਹ ਯੂਜ਼ ਕਰ ਸਕਦਾ ਇਦਾਂ ਤਾਂ ਨਹੀਂ ਹੈਗਾ ਉਹ ਸਿਰਫ ਡਾਇਰੈਕਟ ਕਨੈਕਟ ਹੋਵੇਗਾ ਤੁਹਾਡਾ Jio ਦੇ ਟਾਵਰ ਦੇ ਨਾਲ ਔਰ ਤੁਹਾਡੀ SIM ਦੇ ਨਾਲ ਮਤਲਬ ਕਿ ਤੁਸੀਂ ਉਹ ਪੈਕ ਲਿਆ ਆ ਸੋ ਦੈਟ ਇਜ਼ ਦਾ ਡਾਇਰੈਕਟ ਕਨੈਕਸ਼ਨ ਦੈਟ ਇਜ਼ ਪੁਆਇੰਟ ਟੂ ਪੁਆਇੰਟ ਕਨਫਿਗਰੇਸ਼ਨ ਨੈਟਵਰਕ ਜਿਹੜਾ ਕਿ ਦੂਸਰੇ ਦੇ ਨਾਲ ਹੀ ਸਿਰਫ ਦੋ ਡਿਵਾਈਸਿਸ ਦੇ ਵਿੱਚ ਹੀ ਕਨੈਕਟਡ ਹੁੰਦਾ ਹੈ ਦੈਟ ਇਜ਼ ਕਾਲਡ ਅ ਪੁਆਇੰਟ ਟੂ ਪੁਆਇੰਟ ਕਨਫਿਗਰੇਸ਼ਨ ਨੈਟਵਰਕ ਸੈਕਿੰਡ ਆਪਾਂ ਦੇਖਦੇ ਹਾਂ ਸੋ ਸੈਕਿੰਡ ਹੈਗਾ ਆਪਣੇ ਕੋਲ ਮਲਟੀ ਪੁਆਇੰਟ ਕਨਫਿਗਰੇਸ਼ਨ ਨੈਟਵਰਕ ਇਹਨੂੰ ਆਪਾਂ ਮਲਟੀ ਡ੍ਰੌਪ ਕਨਫਿਗਰੇਸ਼ਨ ਨੈਟਵਰਕ ਵੀ ਕਹਿ ਦਿੰਦੇ ਹਾਂ ਇਸ ਦਾ ਦੂਸਰਾ ਨਾਮ ਮਲਟੀ ਡ੍ਰੌਪ ਕਨਫਿਗਰੇਸ਼ਨ ਨੈਟਵਰਕ ਵੀ ਹੈਗਾ ਆ ਸੋ ਇਨ ਥਿਸ ਕਨੈਕਸ਼ਨ ਟੂ অর ਮੋਰ ਡਿਵਾਈਸਿਸ ਆਰ ਅਟੈਚਡ ਟੂ ਅ ਸਿੰਗਲ ਲਿੰਕ ਮਤਲਬ ਕਿ ਇਹਦੇ ਵਿੱਚ ਦੋ ਜਾਂ ਦੋ ਤੋਂ ਜ਼ਿਆਦਾ ਡਿਵਾਈਸਿਸ ਜਿਹੜੀਆਂ ਆ ਜਾਂਦੀਆਂ ਜਿੱਦਾਂ ਕਿ ਪੁਆਇੰਟ ਟੂ ਪੁਆਇੰਟ ਦੇ ਵਿੱਚ ਕੀ ਸਿਰਫ ਦੋ ਡਿਵਾਈਸ ਸੀਗੀਆਂ ਇਹਦੇ ਵਿੱਚ ਦੋ ਤੋਂ ਜ਼ਿਆਦਾ ਡਿਵਾਈਸਿਸ ਜਦੋਂ ਆ ਜਾਂਦੀਆਂ ਆ ਉਹ ਜਦੋਂ ਡਿਵਾਈਸਿਸ ਆ ਉਹ ਅਟੈਚ ਹੁੰਦੀਆਂ ਇੱਕ ਦੂਸਰੇ ਦੇ ਨਾਲ ਤੇ ਉਹ ਇੱਕ ਹੀ ਲਿੰਕ ਜਿਹੜਾ ਆ ਲਿੰਕ ਉਹਨਾਂ ਦੇ ਵਿੱਚ ਇੱਕ ਹੀ ਹੁੰਦਾ ਆ ਚਾਹੇ ਉਹ ਡਿਵਾਈਸਿਸ ਕਿੰਨੀਆਂ ਸਾਰੀਆਂ ਕਿਉਂ ਨਾ ਹੋਣ ਉਹ ਇੱਕ ਹੀ ਲਿੰਕ ਦੇ ਨਾਲ ਜਿਹੜੀਆਂ ਸਾਰੀਆਂ ਡਿਵਾਈਸਿਸ ਆ ਕਨੈਕਟਡ ਹੁੰਦੀਆਂ ਆ ਦੈਟ ਇਜ਼ ਕਾਲਡ ਅ ਮਲਟੀ ਪੁਆਇੰਟ ਕਨਫਿਗਰੇਸ਼ਨ ਨੈਟਵਰਕ ਸੋ ਇਹਨੂੰ ਐਗਜ਼ਾਮਪਲ ਦੇ ਨਾਲ ਸਮਝਦੇ ਆ ਦੇਖੋ ਇਹ ਆਪਣਾ ਹੈਗਾ ਮੇਨ ਫਰੇਮ ਕੰਪਿਊਟਰ ਮਤਲਬ ਕਿ ਮੇਨ ਕੰਪਿਊਟਰ ਸਰਵਰ ਮੀਨਸ ਇੱਥੇ ਆਪਣੇ ਕੋਈ ਇੱਕ ਲਿੰਕ ਕ੍ਰੀਏਟ ਕੀਤਾ ਗਿਆ ਸੋ ਇਹ ਜਿਹੜਾ ਲਿੰਕ ਆ ਇਹਦੇ ਲਿੰਕ ਦੇ ਨਾਲ ਆ ਜਿਹੜੇ ਨੰਬਰ ਆਫ ਪੀਸੀਸ ਆ ਇਹ ਕਨੈਕਟਡ ਆ ਇਸ ਲਿੰਕ ਦੇ ਥਰੂ ਜਿਹੜਾ ਆ ਇਸ ਪੀਸੀ ਦੇ ਨਾਲ ਅਟੈਚ ਹੁੰਦੇ ਆ ਮੀਨਸ ਕਿ ਬਹੁਤ ਸਾਰੇ ਪੀਸੀ ਜਿਹੜੇ ਇਹਦੇ ਵਿੱਚ ਆ ਜਾਂਦੇ ਮਤਲਬ ਦੋ ਤੋਂ ਜ਼ਿਆਦਾ ਪੀਸੀ ਜਿਹੜੇ ਆ ਜਾਂਦੇ ਆ ਕਨੈਕਟਡ ਵਿਦ ਦਾ ਮੇਨ ਕੰਪਿਊਟਰ ਦੈਟ ਇਜ਼ ਕਾਲਡ ਦਾ ਮਲਟੀ ਪੁਆਇੰਟ ਕਨਫਿਗਰੇਸ਼ਨ ਨੈਟਵਰਕ ਸੋ ਮਲਟੀ ਪੁਆਇੰਟ ਕਨਫਿਗਰੇਸ਼ਨ ਆਰ ਕਾਲਡ ਦਾ ਬ੍ਰੌਡਕਾਸਟ ਨੈਟਵਰਕ ਇਹਨੂੰ ਬ੍ਰੌਡਕਾਸਟ ਨੈਟਵਰਕ ਵੀ ਆਪਾਂ ਕਹਿ ਦਿੰਦੇ ਆ ਸੋ ਬ੍ਰੌਡਕਾਸਟ ਨੈਟਵਰਕ ਆਪਾਂ ਇਸ ਨੂੰ ਕਿਉਂ ਕਹਿੰਦੇ ਆ ਦੇਖੋ ਬ੍ਰੌਡਕਾਸਟ ਮੀਨਸ ਕਿ ਬ੍ਰੌਡ ਮੀਨਸ ਬਹੁਤ ਜ਼ਿਆਦਾ ਵੱਡਾ ਏਰੀਆ ਮਤਲਬ ਵਾਈਡ ਏਰੀਆ ਹੋ ਗਿਆ ਮਤਲਬ ਕਿ ਬਹੁਤ ਵੱਡੇ ਏਰੀਆ ਦੇ ਉੱਤੇ ਜਿਹੜਾ ਕਿ ਆਪਾਂ ਨੈਟਵਰਕ ਕਨੈਕਸ਼ਨ ਜਿਹੜਾ ਆ ਉਹ ਕ੍ਰੀਏਟ ਕਰ ਸਕਦੇ ਹਾਂ ਮਤਲਬ ਕਿ ਕੋਈ ਫਾਈਲ ਸੈਂਡ ਕਰਨੀ ਹੋਵੇ ਸੈਂਡ ਕਰ ਸਕਦੇ ਹਾਂ ਹੁਣ ਸਪੋਜ਼ ਕਰੋ ਕਿ ਬ੍ਰੌਡਕਾਸਟ ਦੇ ਵਿੱਚ ਕੀ ਆ ਬ੍ਰੌਡਕਾਸਟ ਨੈਟਵਰਕ ਦੇ ਵਿੱਚ ਅਗਰ ਕੋਈ ਪੀਸੀ ਏ ਆ ਉਹਨੇ ਕੋਈ ਫਾਈਲ ਜਿਹੜੀ ਆ ਕੋਈ ਪੈਕਟ ਆਪਾਂ ਕੰਪਿਊਟਰ ਦੀ ਲੈਂਗੁਏਜ ਦੇ ਵਿੱਚ ਆਪਾਂ ਮੈਸੇਜ ਨੂੰ ਪੈਕਟ ਵੀ ਕਹਿ ਦਿੰਦੇ ਹਾਂ ਕੋਈ ਪੈਕਟ ਸੈਂਡ ਕਰਨਾ ਆ ਦੈਨ ਉਹ ਪੈਕਟ ਜਿਹੜਾ ਆ ਉਹਨੇ ਜਿਹੜਾ ਅਨਦਰ ਕਿਸੇ ਡਿਵਾਈਸ ਨੂੰ ਸੈਂਡ ਕਰਨਾ ਆ ਹੁਣ ਆਪਣੇ ਇਹਦੇ ਵਿੱਚ ਬਹੁਤ ਸਾਰੀਆਂ ਡਿਵਾਈਸਿਸ ਹੁੰਦੀਆਂ ਇਹਦੇ ਵਿੱਚ ਕਿਸ ਤਰ੍ਹਾਂ ਪਤਾ ਲੱਗਦਾ ਕਿ ਉਹ ਜਿਹੜੀ ਜਿਹੜਾ ਪੈਕਟ ਆ ਉਹ ਪਾਰਟਿਕੂਲਰ ਅਗਰ ਸਪੋਜ਼ ਇਸ ਪੀਸੀ ਨੇ ਜਿਹੜਾ ਆ ਉਹ ਜਿਹੜਾ ਸੈਂਡ ਕਰਨਾ ਆ ਸਪੋਜ਼ ਆਹ ਵਾਲੀ ਪੀਸੀ ਨੇ ਜਿਹੜਾ ਡੇਟਾ ਆ ਇਸ ਪੀਸੀ ਨੂੰ ਸੈਂਡ ਕਰਨਾ ਆ ਠੀਕ ਹੈ ਸਪੋਜ਼ ਕਿ ਇਹ ਅਲੱਗ ਅਲੱਗ ਨੈਟਵਰਕ ਦੇ ਉੱਤੇ ਕਨੈਕਟਡ ਆ ਸੋ ਇਹ ਜਿਹੜਾ ਆ ਇਹਨੂੰ ਇਹਦੇ ਨਾਲ ਜਿਹੜਾ ਆ ਪੀਸੀ ਨੂੰ ਡੇਟਾ ਕਨੈਕਟ ਕਰਨਾ ਆ ਸੋ ਸੈਂਡ ਕਰਨਾ ਆ ਪੈਕਟ ਜਿਹੜਾ ਉਹ ਸੈਂਡ ਕਰਨਾ ਸੋ ਬ੍ਰੌਡਕਾਸਟ ਨੈਟਵਰਕ ਕੀ ਕਰੇਗਾ ਇਹਦੇ ਵਿੱਚ ਇੱਕ ਐਡਰੈਸ ਜਿਹੜਾ ਆ ਇਹਨੂੰ ਡਿਫਾਈਨ ਕਰ ਦੇਵੇਗਾ ਮਤਲਬ ਕਿ ਇਸ ਪੈਕਟ ਦਾ ਇੱਕ ਐਡਰੈਸ ਹੋਵੇਗਾ ਕਿ ਇਹ ਪੈਕਟ ਕਿਸ ਪੀਸੀ ਨੂੰ ਡਿਲੀਵਰ ਹੋਵੇਗਾ ਸੋ ਉਸਦਾ ਐਡਰੈਸ ਦੇ ਅਕੋਰਡਿੰਗ ਹੀ ਜਿਹੜਾ ਇਹ ਪੈਕਟ ਹੋਵੇਗਾ ਉਹ ਉਸ ਸਹੀ ਪੀਸੀ ਨੂੰ ਹੀ ਜਿਹੜਾ ਆ ਡਿਲੀਵਰ ਹੋਵੇਗਾ ਜਦੋਂ ਇਹ ਕਨੈਕਟ ਜਦੋਂ ਇੱਥੋਂ ਸੈਂਡਰ ਜਿਹੜਾ ਹੈ ਸੈਂਡ ਕਰਨਾ ਸ਼ੁਰੂ ਕਰੇਗਾ ਦੈਨ ਉਹ ਹਰ ਪੀਸੀ ਦੇ ਨਾਲ ਜਿਹੜਾ ਹੈ ਕੰਪੇਅਰ ਕਰਦਾ ਜਾਵੇਗਾ ਅਗਰ ਤਾਂ ਉਹਨੂੰ ਇੱਥੇ ਜਿਹੜਾ ਆ ਉਹਦਾ ਐਡਰੈਸ ਸੇਮ ਮਿਲ ਜਾਂਦਾ ਆ ਦੈਨ ਉਹ ਇੱਥੇ ਡਿਲੀਵਰ ਕਰ ਦੇਵੇਗਾ ਅਗਰ ਨਹੀਂ ਮਿਲਦਾ ਦੈਨ ਉਹ ਇਹਨੂੰ ਇਗਨੋਰ ਕਰ ਦੇਵੇਗਾ ਅਗਰ ਸੈਕਿੰਡ ਥਰਡ ਦੇ ਉੱਤੇ ਆਪਣੇ ਕੋਲ ਆਇਆ ਤਾਂ ਉਹਨੂੰ ਇੱਥੇ ਅਗਰ ਉਹਦਾ ਐਡਰੈਸ ਸੇਮ ਨਹੀਂ ਮਿਲੀ ਦੈਨ ਉਹ ਇੱਥੋਂ ਇਗਨੋਰ ਕਰੇਗਾ ਔਰ ਫਿਰ ਨੈਕਸਟ ਵਾਲੇ ਦੇ ਉੱਤੇ ਜਾਵੇਗਾ ਸੋ ਉੱਥੇ ਅਗਰ ਉਹਨੂੰ ਉਹਦੀ ਜਿਹੜੀ ਪੋਜੀਸ਼ਨ ਮਿਲ ਜਾਂਦੀ ਹੈ ਮਤਲਬ ਕਿ ਐਡਰੈਸ ਸੇਮ ਮਿਲ ਜਾਂਦਾ ਹੈ ਐਡਰੈਸ ਸੇਮ ਜਿਹੜਾ ਹੈ ਕਿ ਮੈਚ ਹੋ ਜਾਂਦਾ ਹੈ ਦੈਟ ਫਿਰ ਉਹ ਇੱਥੇ ਡਿਲੀਵਰ ਕਰ ਦੇਵੇਗਾ ਸੋ ਇਹ ਹੁੰਦਾ ਆਪਣਾ ਬ੍ਰੌਡਕਾਸਟ ਬ੍ਰੌਡਕਾਸਟ ਨੈਟਵਰਕ ਆਪਾਂ ਨੂੰ ਪ੍ਰੋਵਾਈਡ ਕਰਦਾ ਦੋ ਪ੍ਰੋਵੀਜ਼ਨ ਦੈਟ ਇਜ਼ ਬ੍ਰੌਡਕਾਸਟਿੰਗ ਐਂਡ ਮਲਟੀਕਾਸਟਿੰਗ ਸੋ ਬ੍ਰੌਡਕਾਸਟਿੰਗ ਤੇ ਮਲਟੀਕਾਸਟਿੰਗ ਦੇ ਦਿਆ ਕੀ ਹੁੰਦੀ ਆ ਸੋ ਬ੍ਰੌਡਕਾਸਟਿੰਗ ਕੀ ਹੁੰਦਾ ਬ੍ਰੌਡਕਾਸਟਿੰਗ ਮੀਨਸ ਇਟ ਸੈਂਡਸ ਸਿੰਗਲ ਮੈਸੇਜ ਟੂ ਐਵਰੀਵਨ ਮਤਲਬ ਕਿ ਹਰ ਇੱਕ ਨੂੰ ਜਿਹੜਾ ਇੱਕ ਸਿੰਗਲ ਮੈਸੇਜ ਹੀ ਜਿਹੜਾ ਹੈ ਸੈਂਡ ਕੀਤਾ ਜਾਂਦਾ ਮਤਲਬ ਕਿ ਜਿਸ ਤਰ੍ਹਾਂ ਕਿ ਵਟਸਐਪ ਦੇ ਵਿੱਚ ਕੀ ਆ ਤੁਹਾਡੇ ਨੰਬਰ ਆਫ ਕੰਟੈਕਟ ਆ ਤੁਸੀਂ ਇੱਕ ਮੈਸੇਜ ਜਿਹੜਾ ਹੈ ਉਹ ਸਾਰਿਆਂ ਨੂੰ ਸੈਂਡ ਕਰਨਾ ਦੈਨ ਉਹ ਤੁਸੀਂ ਸਾਰਿਆਂ ਨੂੰ ਕੀ ਸੈਂਡ ਕਰ ਸਕਦੇ ਆ ਮੀਨਸ ਕਿ ਇੱਕ ਨੈਟਵਰਕ ਤੋਂ ਦੂਜੇ ਨੈਟਵਰਕ ਮਤਲਬ ਕਿ ਕਾਫੀ ਸਾਰੇ ਵੱਡੇ ਨੈਟਵਰਕ ਦੇ ਵਿੱਚ ਵੀ ਜਿਹੜਾ ਤੁਸੀਂ ਇਹ ਜਿਹੜਾ ਹੈ ਆਪਣਾ ਇੱਕ ਮੈਸੇਜ ਨੂੰ ਹੀ ਜਿਹੜਾ ਆ ਹਰ ਇੱਕ ਨੂੰ ਸੈਂਡ ਕਰਨਾ ਦੈਟ ਇਜ਼ ਕਾਲਡ ਅ ਬ੍ਰੌਡਕਾਸਟਿੰਗ ਤੇ ਬ੍ਰੌਡਕਾਸਟਿੰਗ ਦੀ ਅਨਦਰ ਐਗਜ਼ਾਮਪਲ ਜਿੱਦਾਂ ਕਿ ਨਿਊਜ਼ ਚੈਨਲ ਹੋ ਸਕਦੇ ਆ ਜਿੱਦਾਂ ਕਿ ਨਿਊਜ਼ ਚੈਨਲ ਦੇ ਉੱਤੇ ਕੀ ਹੈ ਇੱਕ ਨਿਊਜ਼ ਨੂੰ ਜਿਹੜਾ ਅਲੱਗ ਅਲੱਗ ਚੈਨਲਸ ਦੇ ਉੱਤੇ ਜਿਹੜਾ ਆ ਉਹ ਚਲਾਇਆ ਜਾਂਦਾ ਆ ਸੋ ਉਹ ਕੀ ਹੁੰਦਾ ਬ੍ਰੌਡਕਾਸਟਿੰਗ ਮੀਨਸ ਕਿ ਵਾਈਡ ਏਰੀਆ ਦੇ ਵਿੱਚ ਜਿਹੜਾ ਆ ਐਗਜ਼ਾਮਪਲ ਇਹਦੀ ਆਪਾਂ ਜਿੱਦਾਂ ਮੈਂ ਇੱਥੇ ਰੀਅਲ ਲਾਈਫ ਜਿਹੜੀ ਲਿਖ ਦਿੰਦੀ ਹਾਂ ਨਿਊਜ਼ ਚੈਨਲ ਇਹ ਰੀਅਲ ਲਾਈਫ ਐਗਜ਼ਾਮਪਲ ਆ
ਸੋ ਇਸੇ ਤਰ੍ਹਾਂ ਆਪਣੇ ਕੋ ਮਲਟੀਕਾਸਟਿੰਗ ਮਲਟੀਕਾਸਟਿੰਗ ਮੀਨਸ ਕੀ ਹੁੰਦਾ ਆ ਇਟ ਸੈਂਡਸ ਸਿੰਗਲ ਮੈਸੇਜ ਟੂ ਸਬਸੈਟ ਆਫ ਪੀਸੀ ਸਬਸੈਟ ਆਫ ਮਸ਼ੀਨ ਜਾਂ ਕਹਿ ਸਕਦੇ ਹੋ ਮਸ਼ੀਨ ਔਰ ਫਿਊ ਪੀਪਲ ਮਤਲਬ ਇਹਦੇ ਵਿੱਚ ਕੀ ਸੀਗਾ ਕਿ ਸਿੰਗਲ ਮੈਸੇਜ ਹਰ ਇੱਕ ਨੂੰ ਸੈਂਡ ਕਰਦੇ ਸੀ ਇਹਦੇ ਵਿੱਚ ਸਿੰਗਲ ਮੈਸੇਜ ਜਿਹੜਾ ਆ ਕਿਸੇ ਪਾਰਟਿਕੂਲਰ ਪਰਸਨ ਨੂੰ ਮਤਲਬ ਕਿ ਫਿਊ ਪੀਪਲ ਜਾਂ ਸਬਸੈਟ ਆਫ ਮਸ਼ੀਨਸ ਨੂੰ ਹੀ ਸੈਂਡ ਕੀਤਾ ਜਾਂਦਾ ਆ ਜਿੱਦਾਂ ਕਿ ਫੋਰ ਐਗਜ਼ਾਮਪਲ ਕਿ ਜਿੱਦਾਂ ਕਿ ਤੁਹਾਡੇ ਕੋਲ ਵਟਸਐਪ ਦੇ ਵਿੱਚ ਨੰਬਰ ਆਫ ਗਰੁੱਪਸ ਹੋ ਸਕਦੇ ਆ ਹੁਣ ਤੁਸੀਂ ਇੱਕ ਹੀ ਮੈਸੇਜ ਜਿਹੜਾ ਆ ਉਹ ਨੰਬਰ ਆਫ ਗਰੁੱਪਸ ਨੂੰ ਜਿਹੜਾ ਆ ਸੈਂਡ ਕਰਨਾ ਆ ਬਟ ਤੁਸੀਂ ਸਾਰੇ ਕੰਟੈਕਟ ਨੂੰ ਨਹੀਂ ਸੈਂਡ ਕਰਨਾ ਚਾਹੁੰਦੇ ਬਟ ਤੁਸੀਂ ਕੁਝ ਗਰੁੱਪਸ ਕ੍ਰੀਏਟ ਕੀਤੇ ਹੋਏ ਉਹਨਾਂ ਗਰੁੱਪਸ ਨੂੰ ਹੀ ਸੈਂਡ ਕਰਨਾ ਚਾਹੁੰਦੇ ਆ ਦੈਟ ਇਜ਼ ਕਾਲਡ ਅ ਮਲਟੀਕਾਸਟਿੰਗ ਮਤਲਬ ਇੱਕ ਸਿੰਗਲ ਮੈਸੇਜ ਨੂੰ ਪਾਰਟਿਕੂਲਰ ਪਰਸਨਸ ਨੂੰ ਸੈਂਡ ਕਰਨਾ ਜਾਂ ਫਿਰ ਇਹ ਤੁਸੀਂ ਸੈਕਿੰਡ ਐਗਜ਼ਾਮਪਲ ਲੈ ਸਕਦੇ ਹੋ ਕਿ ਜਿਸ ਤਰ੍ਹਾਂ ਈਮੇਲ ਦੇ ਵਿੱਚ ਹੁੰਦਾ ਹੈ ਈਮੇਲ ਦੇ ਵਿੱਚ ਕੀ ਆ ਤੁਸੀਂ ਕਿ ਕੋਈ ਮੈਸੇਜ ਦੇਣਾ ਹੈ ਕਿਸੇ ਨੂੰ ਪ੍ਰੋਵਾਈਡ ਕਰਨਾ ਕੋਈ ਮੈਸੇਜ ਸੋ ਤੁਸੀਂ ਕਿਸੇ ਕਿਸੇ ਪਰਸਨ ਨੂੰ ਵੀ ਦੇਣਾ ਚਾਹੁੰਦੇ ਹੋ ਤੁਸੀਂ ਉਹ ਈਮੇਲ ਉਹਨਾਂ ਉਹਨਾਂ ਪਰਸਨ ਨੂੰ ਹੀ ਕਰੋਗੇ ਜਿਹਨੂੰ ਜਿਹਨੂੰ ਤੁਸੀਂ ਉਹ ਮੈਸੇਜ ਜਿਹੜਾ ਸੈਂਡ ਕਰਨਾ ਆ ਸਾਰਿਆਂ ਨੂੰ ਜਿਹੜਾ ਆ ਉਹ ਤੁਸੀਂ ਸੈਂਡ ਨਹੀਂ ਕਰੋਗੇ ਸੋ ਇਹਦੀ ਫੋਰ ਐਗਜ਼ਾਮਪਲ ਇਹਦੀ ਐਗਜ਼ਾਮਪਲ ਜਿਹੜੀ ਆਪਾਂ ਉਹ ਲੈ ਲੈਂਦੇ ਆ ਈਮੇਲ ਜਾਂ ਫਿਰ ਗਰੁੱਪ ਚੈਟ ਵੀ ਕਹਿ ਸਕਦੇ ਹੋ ਗਰੁੱਪ ਚੈਟ ਵਗੈਰਾ ਤੁਸੀਂ ਜਿਹੜੀ ਸੈਂਡ ਕਰਦੇ ਹੋ ਸੋ ਦੈਟ ਇਜ਼ ਕਾਲਡ ਅ ਮਲਟੀਕਾਸਟਿੰਗ ਜਿਹੜਾ ਕਿ ਸਿੰਗਲ ਮੈਸੇਜ ਜਿਹੜਾ ਅਦਰ ਪਰਸਨਸ ਨੂੰ ਜਿਹੜੇ ਜਿਹਨੇ ਫਿਊ ਪੀਪਲ ਜਿਹੜੇ ਹੋ ਸਕਦੇ ਉਹਨਾਂ ਨੂੰ ਹੀ ਸੈਂਡ ਕਰਨਾ ਆ ਸੋ ਇਹ ਸੀਗਾ ਆਪਣਾ ਲਾਈਨ ਕਨਫੀਗਰੇਸ਼ਨ ਸੋ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ ਥੈਂਕ ਯੂ ਸੋ ਮੱਚ